ਆਸਟ੍ਰੇਲੀਆ ਦੇ ਸੂਬੇ ਕੁਈਨਜ਼ਲੈਂਡ ਦੇ ਸ਼ਹਿਰ ਬ੍ਰਿਸਬਨ ਵਿੱਚ ਲਗਾਤਾਰ ਦੀਵਾਲੀ ਮੇਲੇ ਕਰਵਾਏ ਜਾ ਰਹੇ ਨੇ। ਅੱਜ ਦ ਫੈਡਰਲ ਆਫ ਇੰਡੀਅਨ ਕਮਿਊਨਿਟੀ ਆਫ ਕੁਈਨਜ਼ਲੈਂਡ INC ਵੱਲੋਂ ਕਿੰਗ ਜਾਰਜ ਸਕੁਆਇਰ ਬ੍ਰਿਸਬਨ ਵਿਖੇ ਫ੍ਰੀ ਐਂਟਰੀ ਇਵੈਂਟ ਕਰਵਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ। पर बाहर काफ़ी लोग अपने हत्थां विच किसानी सपोर्ट ਅਤੇ अबानी अडानी ਦੇ ਵਿਰੁੱਧ ਵਿੱਚ ਬੋਰਡ ਫੜ ਕੇ ਨਾਰੇ ਲਗਾਉਂਦੇ ਦਿਖਾਈ ਦਿੱਤੇ। ਆਓ ਜਾਣਦੇ ਹਾਂ ਕਿ ਇਹ ਪ੍ਰੋਟੈਸਟਰ ਕਿਉਂ ਖੜੇ ਸਨ ਅਤੇ ਉਹਨਾਂ ਦਾ ਇਵੈਂਟ ਸਾਹਮਣੇ ਪੋਸਟਰ ਫੜ ਕੇ ਖੜਨ ਦਾ ਕੀ ਮਕਸਦ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜਨ ਕੌਰ ਮੰਗੜ ਤੇ ਤੁਸੀਂ ਦੇਖ ਰਹੇ ਹੋ IndozTv। ਸਵਾਗਤ ਹੈ ਜੀ ਸਾਰਿਆਂ ਦਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇੱਕ ਇਵੈਂਟ ਚੱਲ ਰਿਹਾ ਹੈ ਤੇ ਨਾਲ ਹੀ ਕੁਝ ਜਿਹੜੇ ਇੱਥੇ ਸੱਜਣ ਖੜੇ ਨੇ, ਉਹਨਾਂ ਨੇ ਹੱਥਾਂ ਦੇ ਵਿੱਚ ਬੈਨਰ ਫੜੇ ਨੇ, ਅਡਾਨੀ ਨੋ ਅਬਾਨੀ ਨੋ ਅਡਾਨੀ। ਸੋ ਪ੍ਰੋਟੈਸਟਰ ਖੜੇ ਨੇ ਜੀ, ਇੱਥੇ ਸ਼ਾਂਤਮਈ ਪ੍ਰੋਟੈਸਟ ਹੋ ਰਿਹਾ। ਆਓ ਜਾਣਦੇ ਇਹਨਾਂ ਤੋਂ ਇਸ ਪ੍ਰੋਟੈਸਟ ਦੀ ਵਜ੍ਹਾ ਕਿ ਕਿਉਂ ਇਕੱਠੇ ਹੋਏ ਨੇ, ਕਿ ਕੀ ਮਕਸਦ ਹੈ ਤੇ ਕਿਉਂ ਲੋੜ ਪਈ ਹੈ ਇਹਨਾਂ ਨੂੰ ਇੱਥੇ ਇਕੱਠੇ ਹੋਣ ਦੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਹੈ ਜੀ ਤੁਹਾਡਾ? ਵਰਿੰਦਰ ਵਾਲੀ ਸ਼ੇਰ ਜੀ, ਤੁਸੀਂ ਹੱਥ ਦੇ ਵਿੱਚ ਅਡਾਨੀ ਅਬਾਨੀ ਦਾ ਜਿਹੜਾ ਬੋਰਡ ਫੜਿਆ ਹੋਇਆ, ਕਿਉਂ ਫੜਿਆ? ਅੱਜ ਤੁਸੀਂ ਇੱਥੇ ਕਿਉਂ ਖੜੇ ਹੋ? ਹਾਂਜੀ, ਅੱਜ ਜਿਵੇਂ ਤੁਸੀਂ ਵੇਖ ਰਹੇ ਹੋ ਕਿ ਸਿਟੀ ਦੇ ਵਿੱਚ ਦੀਵਾਲੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਤੇ ਅਸੀਂ ਤਿਉਹਾਰਾਂ ਦੇ ਵਿਰੁੱਧ ਨਹੀਂ ਆ। ਦੀਵਾਲੀ ਕੱਲ੍ਹ ਵੀ ਲੋਕਾਂ ਨੇ ਮਨਾਈ ਆ ਸ਼ਾਂਤਮਈ ਤਰੀਕੇ ਨਾਲ, ਪਰ ਜਸ਼ਨ ਨਹੀਂ ਮਨਾਏ ਗਏ। ਲੋਕਾਂ ਨੇ ਆਪਣੇ ਸ਼ਰਧਾ ਦੇ ਮੁਤਾਬਕ ਚਿਰਾਗ ਬਾਲੇ ਨੇ ਦੀਵਿਆਂ ਦੇ। ਇੱਥੇ ਜਸ਼ਨ ਮਨਾਏ ਜਾ ਰਹੇ ਨੇ। ਜਸ਼ਨ ਮਨਾਉਣਾ ਬੁਰੀ ਗੱਲ ਨਹੀਂ ਆ, ਪਰ ਅਸੀਂ ਕਿਹੜੇ ਦੌਰ 'ਚੋਂ ਲੰਘ ਰਹੇ ਹਾਂ। ਸਾਡਾ ਜਿਹੜਾ ਅੰਨਦਾਤਾ ਕਿਸਾਨ ਹੈ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, ਰੋਟੀ ਖਾਂਦੇ ਹਾਂ, ਉਹ ਵਿਚਾਰਾ ਸੜਕਾਂ 'ਤੇ ਰੁਲ ਰਿਹਾ। ਤੇ ਇਹ ਉਹ ਸਰਮਾਏਦਾਰੀ, ਜਿਹੜੀ ਸਰਮਾਏਦਾਰੀ ਨੇ ਉਸ ਕਿਸਾਨ ਨੂੰ ਸੜਕਾਂ 'ਤੇ ਰੁਲਣ ਲਈ ਲਾਤਾ। ਅੱਜ ਵਿਚਾਰੇ ਕਿੰਨੇ 700 ਤੋਂ ਵੱਧ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ। ਤੇ ਉਹ ਸਰਮਾਏਦਾਰੀ ਇਹਨਾਂ ਤਿਉਹਾਰਾਂ ਦਾ ਹਿੱਸਾ ਬਣ ਕੇ ਸਾਡੇ ਲੋਕਾਂ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੀ ਹੈ, ਕਮਿਊਨਿਟੀ 'ਚ ਵੰਡੀਆਂ ਪਾਉਣਾ ਚਾਹੁੰਦੀ ਹੈ, ਤਾਂ ਜੋ ਉਹ ਦਿਖਾਉਣਗੇ ਆਹ ਲੋਕ ਅਲੱਗ ਨੇ, ਆਹ ਲੋਕ ਜਿਹੜੇ ਹੱਕ ਦੇ ਵਿੱਚ ਨੇ ਤਿਉਹਾਰ ਦੇ। ਫਿਰ ਵੀ ਅਸੀਂ ਕਹਿੰਦੇ ਸੀ ਤਿਉਹਾਰ ਦੇ ਵਿਰੁੱਧ 'ਚ ਨਹੀਂ ਆ, ਤਿਉਹਾਰ ਦੇ ਹੱਕ 'ਚ ਹਾਂ, ਤਿਉਹਾਰ ਮਨਾਓ। ਪਰ ਇਹ ਸਰਮਾਏਦਾਰੀਆਂ ਇਹੋ ਜਿਹਾ ਖੇਡ ਕਿਉਂ ਖੇਡ ਰਹੀਆਂ ਨੇ? ਉਹੀ ਸਰਮਾਏਦਾਰੀ ਜਿਹੜੀ ਇੱਕ ਪਾਸੇ ਸਾਡੇ ਕਿਸਾਨਾਂ ਨੂੰ ਮਾਰਨ ਤੇ ਲੱਗੀ ਹੋਈ ਹੈ, ਸਾਡੇ ਦੇਸ਼ 'ਚ ਵੰਡੀਆਂ ਪਾ ਰਹੀ ਹੈ ਤੇ ਦੇਸ਼ ਦੇ ਵਿੱਚ ਗਰੀਬੀ ਲੈ ਕੇ ਆ ਰਹੀ ਹੈ, ਤੇ ਦੂਜੇ ਪਾਸੇ ਉਹੀ ਸਰਮਾਏਦਾਰੀ ਇਹ ਦੀਵਾਲੀ ਦੇ ਫੰਕਸ਼ਨਾਂ ਨੂੰ ਸਪਾਂਸਰ ਕਰ ਰਹੀ ਹੈ। ਇਹ ਇੱਕ ਸਵਾਲ ਸਾਡਾ ਉਹਨਾਂ ਕਮਿਊਨਿਟੀ ਦੇ ਮੈਂਬਰਾਂ ਨੂੰ ਵੀ ਹੈ ਕਿ ਤੁਸੀਂ ਜਿਨ੍ਹਾਂ ਨੇ ਅੱਜ ਦੋ ਮੂੰਹੇ ਚਿਹਰੇ ਵੇਖਣ ਨੂੰ ਵੀ ਮਿਲੇ ਨੇ, ਕਿ ਇੱਕ ਪਾਸੇ ਤੁਸੀਂ ਕਿਸਾਨੀ ਏਕਤਾ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਇਹਨਾਂ ਸਰਮਾਏਦਾਰੀ ਦੇ ਜਿਹੜੇ ਹਿੱਸਿਆਂ ਦਾ ਬੰਦੇ ਨੇ, ਇਹਨਾਂ ਦਾ ਤੁਸੀਂ ਸਾਥ ਦਿੰਦੇ ਹੋ। ਜੀ ਥੈਂਕ ਯੂ ਸੋ ਮਚ ਜੀ। ਗੱਲ ਕਰਦੇ ਹਾਂ ਜੀ ਹੋਰ ਸੱਜਣਾ ਮਿੱਤਰਾਂ ਦੇ ਨਾਲ ਜੋ ਕਿ ਖੜੇ ਨੇ, ਪ੍ਰੋਟੈਸਟ ਕਰ ਰਹੇ ਨੇ ਇੱਥੇ। ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਹੈ ਜੀ ਤੁਹਾਡਾ? ਜਗਜੀਤ ਖੋਸਾ ਜੀ। ਜਗਜੀਤ ਖੋਸਾ ਜੀ, ਅੱਜ ਤੁਸੀਂ ਸਾਰੇ ਪ੍ਰੋਟੈਸਟ ਕਰ ਰਹੇ ਹੋ, ਕੀ ਲੋੜ ਪਈ ਹੈ ਜੀ ਤੁਹਾਨੂੰ? ਤੇ ਜਿਹੜੇ ਇਵੈਂਟ ਹੋ ਰਿਹਾ ਜੀ, ਇਸ ਦੇ ਖਿਲਾਫ ਹੋ ਤੁਸੀਂ ਜਾਂ ਕਿਸ ਤਰੀਕੇ ਦਾ ਪ੍ਰੋਟੈਸਟ ਕਰ ਰਹੇ ਹੋ? ਨਹੀਂ ਜੀ, ਅਸੀਂ ਕਿਸੇ ਵੀ ਤਿਉਹਾਰ ਦੇ ਖਿਲਾਫ ਨਹੀਂ ਹੈਗੇ ਤੇ ਨਾ ਹੀ ਅਸੀਂ ਇਸ ਕਿਸੇ ਦੇ ਵਿਰੋਧ ਕਰਨ ਦੇ ਹੱਕ 'ਚ ਵੀ ਕੋਈ ਕਿਸੇ ਤਿਉਹਾਰ ਦਾ ਵਿਰੋਧ ਕਰੇ। ਹਰ ਇੱਕ ਬੰਦੇ ਨੂੰ ਆਪ ਦਾ ਤਿਉਹਾਰ ਮਨਾਉਣ ਦਾ ਜਿਹੜਾ ਪੂਰਾ ਹੱਕ ਹੈਗਾ। ਪਰ ਜਿਸ ਤਰ੍ਹਾਂ ਅਸੀਂ ਇੰਡੀਆ ਪਿੱਛੇ ਝਾਤ ਮਾਰੀਏ, ਦਿੱਲੀ ਦੇ ਵਿੱਚ ਪਿਛਲੇ 8-9 ਮਹੀਨਿਆਂ ਤੋਂ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤੇ ਇਸ ਪ੍ਰੋਗਰਾਮ ਦੇ ਜਿਹੜੇ ਪ੍ਰਬੰਧਕ ਸੀਗੇ, ਉਹਨਾਂ ਨੇ ਅਡਾਨੀ ਤੋਂ ਸਪਾਂਸਰ ਲੈ ਕੇ ਉਸ ਕਿਸਾਨ ਸੰਘਰਸ਼ ਦਾ ਜਾਂ ਉਹਨਾਂ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਲੂਣ ਪਾਉਣ ਵਾਲੀ ਗੱਲ ਕੀਤੀ ਆ ਜੀ। ਤੇ ਦੀਵਾਲੀ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਅਡਾਨੀ ਦੀ ਸਪਾਂਸਰ ਤੋਂ ਬਿਨਾਂ ਵੀ ਹੋ ਸਕਦਾ ਸੀਗਾ ਜੀ, ਤੇ ਇਹਨਾਂ ਨੂੰ ਅਡਾਨੀ ਦਾ ਬਾਈਕਾਟ ਕਰਨਾ ਚਾਹੀਦਾ ਸੀਗਾ। ਤੇ ਇਸ ਕਰਕੇ ਅਸੀਂ ਇਸ ਪ੍ਰੋਗਰਾਮ ਦਾ ਬਾਈਕਾਟ ਕਰਦੇ ਹਾਂ। ਅਸੀਂ ਪ੍ਰੋਗਰਾਮ ਦਾ ਬਾਈਕਾਟ ਨਹੀਂ ਕਰਦੇ, ਅਸੀਂ ਅਡਾਨੀ ਦਾ ਬਾਈਕਾਟ ਕਰਦੇ। ਉਹਨਾਂ ਨੇ ਸਪਾਂਸਰ ਨਹੀਂ ਸੀ ਲੈਣੀ ਚਾਹੀਦੀ ਉਹਨਾਂ ਤੋਂ ਜੀ। ਸਤਿ ਸ਼੍ਰੀ ਅਕਾਲ ਭਾਜੀ। ਜਿੰਨੇ ਵੀ ਪ੍ਰੋਟੈਸਟਰਸ ਇੱਥੇ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਇਵੈਂਟ ਹੋ ਰਿਹਾ ਹੈ ਇਹ ਅਡਾਨੀ ਵੱਲੋਂ ਸਪਾਂਸਰ ਕੀਤਾ ਹੋਇਆ ਇਵੈਂਟ ਹੈ। ਸੋ ਕੌਣ ਬੰਦੇ ਨੇ ਜਿਹੜੇ ਇਵੈਂਟ ਕਰਵਾ ਰਹੇ ਨੇ ਜੀ? ਇਹ ਅਸਲ ਜਿਹੜਾ ਪੋਸਟਰ ਆ ਉਹ ਤੋਂ ਪਤਾ ਲੱਗਦਾ ਕਿ ਇੱਕ ਫੈਡਰੇਸ਼ਨ ਆਫ ਇੰਡੀਅਨ ਕਮਿਊਨਿਟੀਜ਼ ਕਰਕੇ ਆਰਗੇਨਾਈਜੇਸ਼ਨ ਆ। ਇਹਦੇ 'ਚ ਸਾਰੇ ਭਾਈਚਾਰੇ ਦੀਆਂ ਸਾਰੀਆਂ ਆਰਗੇਨਾਈਜੇਸ਼ਨਾਂ ਹੁੰਦੀਆਂ ਨੇ। ਇਹ ਆਰਗੇਨਾਈਜੇਸ਼ਨ ਦੇ ਹਰ ਇੱਕ ਭਾਈਚਾਰੇ 'ਚ ਕੁਝ ਬੰਦੇ ਰਲ ਕੇ ਇੱਕ ਆਰਗੇਨਾਈਜੇਸ਼ਨ ਬਣਾ ਲੈਂਦੇ ਆ ਤੇ ਉਹ ਭਾਈਚਾਰੇ ਨੂੰ ਆਪਣੇ ਵੱਲੋਂ ਰਿਪਰੈਜ਼ੈਂਟ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਇਹਨਾਂ 'ਚ ਪੰਜਾਬੀ ਬੋਲਦੀਆਂ ਸੰਸਥਾਵਾਂ ਵੀ ਹੈਗੀਆਂ ਨੇ, ਜਿਹੜੀ ਕਿ ਦੁੱਖ ਦੀ ਗੱਲ ਉਹਨਾਂ ਨੂੰ ਆਪਣਾ ਵਿਰੋਧ ਦਰਜ ਕਰਨਾ ਚਾਹੀਦਾ ਜੇ ਉਹ ਉਸ ਖਿੱਤੇ ਨਾਲ ਸੰਬੰਧ ਰੱਖਦੀਆਂ ਨੇ ਜਿਹੜੇ ਕਿ ਇਸ ਸੰਘਰਸ਼ ਸ਼ਾਮਲ ਨੇ। ਜਿਵੇਂ ਕਿ ਪੰਜਾਬ, ਹਰਿਆਣਾ, UP, ਇਹ ਸਿੱਧੀਆਂ 3 ਸਟੇਟਾਂ ਇਸ ਸੰਘਰਸ਼ ਨਾਲ ਪ੍ਰਭਾਵਿਤ ਹੋ ਰਹੀਆਂ ਨੇ ਤੇ ਇਹਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਕਰਕੇ ਜਿਹੜੇ ਇਹਨਾਂ ਸੂਬਿਆਂ ਤੋਂ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੀਆਂ, ਤਰਜਮਾਨੀ ਕਰਦੀਆਂ, ਉਹਨਾਂ ਸੰਸਥਾਵਾਂ ਦੀ ਇੱਕ ਮੌਲਿਕ ਜ਼ਿੰਮੇਵਾਰੀ ਬਣਦੀ, ਅਖਲਾਕੀ ਫਰਜ਼ ਬਣਦਾ ਉਹਨਾਂ ਦਾ ਕਿ ਉਹ ਆਪਣਾ ਵਿਰੋਧ ਇਹ 'ਚ ਦਰਜ ਕਰਾਉਂਦੇ ਕਿ ਅਸੀਂ ਅਡਾਨੀ ਦੇ ਸਪਾਂਸਰਸ਼ਿਪ ਦੇ ਖਿਲਾਫ ਹਾਂ। ਕਿਉਂਕਿ ਇਹੀ ਸੰਸਥਾਵਾਂ ਜਦੋਂ ਲੋਕਲ ਮੇਲੇ ਕਰਾਉਂਦੀਆਂ ਨੇ ਉਦੋਂ ਭਾਈਚਾਰੇ ਤੋਂ ਫੰਡ ਇਕੱਠਾ ਕਰਦੀਆਂ ਤੇ ਭਾਈਚਾਰਾ ਫੰਡ ਦਿੰਦਾ, ਖੁਸ਼ ਹੋ ਕੇ ਦਿੰਦਾ ਉਹਨਾਂ ਨੂੰ ਕਿ ਆਪਣਾ ਕੋਈ ਵਿਸਾਖੀ ਮੇਲਾ ਹੋ ਰਿਹਾ, ਕੋਈ ਕਿਸੇ ਕਿਸਮ ਦਾ ਮੇਲਾ ਹੋ ਰਿਹਾ, ਕਿ ਹਾਂਜੀ ਦਿਓ, ਆਪਣੇ ਭਾਈਚਾਰੇ ਦਾ ਕੰਮ। ਪਰ ਭਾਈਚਾਰਾ ਹੁਣ ਕਿੱਥੇ ਗਿਆ ਸੀ ਕਿ ਜਿਹੜੇ ਭਾਈਚਾਰੇ ਦੇ ਸਿਰ 'ਤੇ ਇਹ ਸੰਸਥਾਵਾਂ ਚੱਲਦੀਆਂ,
ਇਹਨੇ ਡਿਊਟੀ ਬਣਦੀ ਸੀ ਕਿ ਉਹਨਾਂ ਭਾਈਚਾਰੇ ਨੂੰ ਆ ਕੇ ਕਹਿੰਦੇ ਕਿ ਹਾਂਜੀ ਅਸੀਂ ਮੇਲਾ ਕਰਾਉਣਾ, ਦੱਸੋ ਤਿਆਰ ਆ ਸਾਰਾ ਭਾਈਚਾਰਾ। ਪਰ ਤੁਸੀਂ ਅਦਾਨੀ ਕੋਲੇ ਜਾਂਦੇ ਜਿਹੜਾ ਸਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦਾ, ਇਹ ਗੱਲ ਮਨਜ਼ੂਰ ਨਹੀਂ ਜੀ। ਤੁਹਾਡੇ ਕਹਿਣ ਦਾ ਮਤਲਬ ਹੈ ਦੋਗਲੇ ਚਿਹਰੇ ਇੱਥੇ ਹਾਜ਼ਰ ਹੋਏ ਨੇ ਜਿਹੜੇ ਕਿ ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇ ਤੇ ਡਿਪਲੋਮੈਟਿਕ ਹੋ ਕੇ ਚਾਰੇ ਪਾਸੇ ਘੁੰਮਦੇ ਨੇ। ਦੋਗਲੇ ਚਿਹਰੇ ਤਾਂ ਇਜ਼ ਅ ਬਿਗ ਸਟੇਟਮੈਂਟ, ਪਰ ਇਹ ਹੈ ਕਿ ਜਦੋਂ ਇਹੋ ਜਿਹੀ ਗੱਲ ਜਿੱਥੇ ਲਕੀਰ ਖਿੱਚੀ ਹੋਵੇ, ਜਿੱਥੇ ਲੋਕ ਸਾਡੇ ਮਰ ਰਹੇ ਨੇ ਸਿਆਲਾਂ 'ਚ, ਬਾਬੇ ਸਾਡੇ ਬਜ਼ੁਰਗ ਗਰਮੀ ਸਰਦੀ ਸਭ ਹਾਲਾਤਾਂ 'ਚ ਉੱਥੇ ਬੈਠੇ ਨੇ, ਇਹਨਾਂ ਦੇ ਸਤਾਏ ਹੋਏ, ਸਾਨੂੰ ਉਹ ਭੁੱਲਣੇ ਨਹੀਂ ਚਾਹੀਦੇ। ਠੀਕ ਹੈ ਨਾ। ਜਿਹੜੀ ਪਹਿਲੀ ਗੱਲ ਹੈ ਕਿ ਚਾਹੇ ਇੱਕ ਬੰਦਾ ਹੋਵੇ ਸੰਸਥਾ 'ਚ ਜਿਹੜਾ ਇਸ ਸੰਘਰਸ਼ ਨਾਲ ਸੰਬੰਧ ਰੱਖਦਾ, ਚਾਹੇ 4 ਬੰਦੇ ਹੋਣ, ਉਹਨਾਂ ਨੂੰ ਆਪਣਾ ਵਿਰੋਧ ਉੱਥੇ ਦਰਜ ਕਰਾਉਣਾ ਚਾਹੀਦਾ ਸੀ ਤੇ ਉਹਨਾਂ ਨੂੰ ਇਹਦਾ ਹਿੱਸਾ ਨਹੀਂ ਬਣਨਾ ਚਾਹੀਦਾ ਸੀ। ਥੈਂਕ ਯੂ ਸੋ ਮਚ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਕੁਝ ਔਜ਼ੀ ਵੀ ਖੜੇ ਨੇ। ਆਓ ਜਾਣਦੇ ਹਾਂ ਕਿ ਉਹ ਕਿਉਂ ਇਸ ਪ੍ਰੋਟੈਸਟ ਲਈ ਖੜੇ ਨੇ। ਹੈਲੋ, ਹਾਊ ਯੂ, ਵਾਟਸ ਯੋਰ ਨੇਮ? Paul, ਐਂਡ ਵਾਟਸ ਯੋਰ ਨੇਮ? Sue. Paul and Sue, why are you standing here? You are standing, we stand with the farmers. We certainly stand with the farmers of India in this against Adani, because as Queensland residents, we are very concerned about this totally unnecessary mine that Adani is proceeding with in central Queensland, and we've both been up there to have a look, and it's just not only in terms of climate change but in terms of the water usage. There's an unlimited water licence. This is outrageous in such a dry continent as Australia and Queensland, that Adani can use all this water. And of course, not only that, but the Indigenous people of the area, the Wangan and Jagalingou, they're just totally unaccounted for. So, it's totally outrageous. We do not need the mine. I think we definitely want that to stop, and we totally stand with you, because my understanding is that similar things are happening in India, where Adani is taking advantage of local people, Indigenous people, and wrecking their lives. Apart from the fact that we have a massive climate crisis, and we have to keep stop digging up coal. So on so many issues, so many ways, we need Adani to stop. Adani has no respect for the First Nations people in Australia. They didn't want to give permission for him to take their land. The Queensland government gave Adani the land. They're camping. The Aboriginal people are camping up there now on their land, and they are very concerned that Adani is ruining their sacred springs. And Adani doesn't care, and they're also concerned about they have their sacred tools, ancient tools that they used, stone axes, etc., which Adani is now just bulldozing. Couldn't care less about these sacred items for the First Nations people. The First Nations people have been here 100,000 years. We've been here, white man, for 250 years, and it's quite ironical that you have an Indian people who you would think would be standing with our First Nations people, but no, they're coming over here and trashing the First Nations lands. It's just for money. It's just pure greed. It's pure greed, and I think the situation now in Queensland, I know there's a big situation in India, but in Queensland, this is just outrageous that our government is not stepping in to stop this. Thank you so much. Hi, what's your name? Jenny. Jenny, why are you standing here? You are holding a rollback new agriculture bill. So what do you say? Well, I was on my way home and I bumped into these people, and they told me that this whole festival here in King George Square today is being funded by Adani. I have been fighting to stop the Adani mine for about 10 years now, and I am incensed that it's still going ahead. If I had known earlier on that this festival was being funded by Adani, I think I would have had to come and stand even earlier with these people, with these guys. And I've written lots of songs about how coal mining and coal burning affects farmers the world over. And certainly in India, I know that, dam building and everything
I've read Arundhati Roy, and just all of the stuff that she says about the unequal and unfair distribution of the water after it's been put into a big dam. And I just feel for the Indian people, and I didn't realise that the Indian community here in Queensland would be against Adani, and I'm delighted to spend half an hour or so tonight to support that. I think it's wonderful that there's that awareness in the Indian community that Adani is just such a... So are you aware that the farmers sitting down in India, a capital of Delhi, and they are protesting since 1 year? So they are against for a corporative system and private system. I mean, they want to boycott Adani and Ambani's all material from India. Good on them. That's what I can say. Well done, guys. And I'm with you here. I've been protesting for many years, mostly about the climate thing, because I also realise that if Adani gets to dig coal out of his mine here, that will just open up the entire basin. And any coal that's brought from Australia to India to be burnt also affects us back here, much and all as I know that the sorts of unequal distribution of wealth in India must be even worse than it is here, really. And I feel for everyone out protesting, and I commend you and thank you so much. In your country, protesting is even harder than it is here. You know, every Australian is so comfortable we should be out on the streets, because it's so important for our children and for people in other countries to get Adani stopped and other coal miners like him, you know. ਥੈਂਕ ਯੂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਸੋਨੂ ਹੈ ਜੀ। ਸੋਨੂ ਜੀ, ਤੁਸੀਂ ਆਪਣੇ ਹੱਥ ਵਿੱਚ ਪ੍ਰੋਟੈਸਟਰ ਜਿਹੜਾ ਹੈਗਾ ਬੋਰਡ ਫੜਿਆ ਹੋਇਆ ਕਿਸਾਨਾਂ ਦੇ ਹੱਕ ਵਿੱਚ ਤੁਸੀਂ ਖੜੇ ਹੋ। ਅੱਜ ਕੀ ਲੋੜ ਪਈ ਹੈ ਤੁਹਾਨੂੰ ਪ੍ਰੋਟੈਸਟ ਕਰਨ ਦੀ ਤੇ ਹੱਥ ਵਿੱਚ ਤੁਸੀਂ ਬੋਰਡ ਫੜਨ ਦੀ, ਕਿਸਾਨਾਂ ਦੇ ਲਈ ਸਪੋਰਟ ਕਰਨ ਦੀ? ਅੱਜ ਕਿਉਂ ਆਏ ਹੋ ਤੁਸੀਂ ਬਾਹਰ? ਮੈਂ ਪਿਛਲੇ ਬੈਕਗਰਾਉਂਡ 'ਚ ਥੋੜ੍ਹਾ ਦੱਸਣਾ ਚਾਹੂੰਗਾ। ਤੁਹਾਨੂੰ ਪਤਾ ਕਿੰਨੇ ਚਿਰ ਤੋਂ, ਲਾਸਟ ਕਈ ਮਹੀਨਿਆਂ ਤੋਂ ਇੰਡੀਆ ਦੇ ਵਿੱਚ ਜੋ ਪ੍ਰੋਟੈਸਟ ਚੱਲ ਰਿਹਾ, ਸ਼ੁਰੂ ਤੋਂ ਹੀ ਅਸੀਂ ਉਸ ਦੀ ਸਪੋਰਟ ਕਰ ਰਹੇ ਹਾਂ। ਕਾਫੀ ਦਿਨਾਂ ਤੋਂ ਅਸੀਂ ਇੱਥੇ ਵੀ ਪਹਿਲਾਂ ਵੀ ਪ੍ਰੋਟੈਸਟ ਬਹੁਤ ਕੀਤੇ ਨੇ ਔਰ ਕੰਟੀਨਿਊ ਕਰ ਵੀ ਰਹੇ ਹਾਂ। ਬਟ ਅੱਜ ਜੋ ਖਾਸ ਅਸੀਂ ਕਈ ਕਹਿਣਗੇ ਵੀ ਤਿਉਹਾਰ ਦੇ ਮੌਕੇ ਤੁਸੀਂ ਕਿਉਂ ਖੜੇ ਹੋ, ਉਹਦਾ ਮੇਨ ਰੀਜ਼ਨ ਇਹ ਆ ਵੀ ਜੋ ਆਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਅੱਜ, ਇਹ ਅਡਾਨੀ ਸਪੋਂਸਰ ਕਰ ਰਹੇ ਨੇ। ਸੋ ਅਡਾਨੀ ਹੁਣ ਇੱਥੇ ਵੀ ਜਿਹੜੇ ਪ੍ਰੋਗਰਾਮ ਨੂੰ ਸਪੋਂਸਰ ਕਰ ਰਹੇ ਉਸ ਦੇ ਅਸੀਂ ਵਿਰੋਧ ਦੇ ਵਿੱਚ ਇੱਥੇ ਖੜੇ ਹਾਂ ਜੀ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਕਿਸਾਨਾਂ ਦੇ ਜੋ ਨਵੇਂ ਫਾਰਮ ਲੋਜ਼ ਆਏ ਨੇ ਉਹਨਾਂ ਦੇ ਵਿੱਚ ਜੀ। ਹਾਂਜੀ, ਥੈਂਕ ਯੂ ਜੀ। Stop Adani, stop Adani, stop the mine. Shouldn't order poison water, he's out of order. Stop the mine, stop Adani, stop Adani, stop Adani, stop the mine. Don't go harming people farming, it's quite alarming. Stop the mine, stop Adani, stop Adani, stop Adani, stop the mine. Now we're learning the climate's turning when coal we're burning. Stop the mine. ਬਹਰਹਾਲ ਤਿਉਹਾਰਾਂ ਨੂੰ ਮਨਾਉਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਜਦੋਂ ਕਿਸਾਨਾਂ ਦੇ ਮੁੱਦੇ ਦੀ ਗੱਲ ਆਉਂਦੀ ਹੈ ਤਾਂ ਲੋਕਾਂ ਦੀਆਂ ਭਾਵਨਾਵਾਂ ਕਿਸਾਨਾਂ ਦੇ ਨਾਲ ਜੁੜਦੀਆਂ ਨੇ, ਜਿਸ ਦੇ ਕਾਰਨ ਲੋਕਾਂ ਵਿੱਚ ਗੁੱਸਾ ਸੀ ਕਿ ਇਸ ਇਵੈਂਟ ਨੂੰ ਅਡਾਨੀਆਂ ਵੱਲੋਂ ਸਪੋਰਟ ਕੀਤਾ ਗਿਆ ਹੈ, ਜਿਸ ਦਾ ਵਿਰੋਧ ਕਰਨ ਲਈ ਪ੍ਰੋਟੈਸਟਰਸ ਦਾ ਕਹਿਣਾ ਸੀ ਕਿ ਮੇਲੇ ਦਾ ਅਸੀਂ ਵਿਰੋਧ ਨਹੀਂ ਕਰ ਰਹੇ ਹਾਂ, ਪਰ ਸਾਡਾ ਵਿਰੋਧ ਅਡਾਨੀ ਤੇ ਅੰਬਾਨੀ ਦੇ ਵਿਰੁੱਧ ਹੈ।